ਤੁਸੀਂ ਵੇਖ ਰਹੇ ਹੋ ਪੰਜਾਬ ਟੂਡੇ ਨਿਊਜ਼। ਕੀ ਨਾਂ ਤੁਹਾਡਾ ਤੇ ਮੋਟਰਸਾਈਕਲ ਕਿੱਥਾਂ ਗਾਇਬ ਹੋਇਆ, ਕਿਵੇਂ ਹੋਇਆ? ਮੇਰਾ ਨਾਮ ਸੁਖਦੇਵ ਹੈਗਾ ਜੀ। ਹਾਂਜੀ, ਮੈਂ ਗੁਰੂਸਰ ਜਾਣਾ ਸੀ 10 ਵਜੇ ਟ੍ਰੇਨ 'ਤੇ। ਕਦੋਂ ਦੀ ਗੱਲ? 7 ਤਰੀਕ ਦੀ ਗੱਲ ਹੈ। ਤੇ ਮੋਟਰਸਾਈਕਲ ਕਿਸ ਤਰ੍ਹਾਂ ਖਿਲਾ ਰਿਹਾ, ਕਿੱਥੇ ਖਿਲਾ ਰਿਹਾ ਤੇ ਕਿਵੇਂ ਗਾਇਬ? ਦਵਾਈਆਂ ਦੀ ਦੁਕਾਨ ਹੈਗੀ ਨਿਊ ਸਿਲੇਵਾ ਦਾ ਬੋਸ, ਇਹਦੇ ਨਾਲ ਦੁਕਾਨ ਦੇ ਨਾਲ ਹੀ ਖੜਾ ਕੀਤਾ ਹੈਗਾ ਸੀ। ਤੇ ਟ੍ਰੇਨ 'ਤੇ ਜਾਣਾ ਹੈਗਾ ਸੀ ਗੁਰੂਸਰ। ਜਦੋਂ ਮੈਂ ਵਾਪਸ ਆਇਆ ਹੈਗਾ 4 ਵਜੇ ਇੱਥੇ ਪਹੁੰਚਿਆ ਹੈਗਾ ਅਤੇ ਮੋਟਰਸਾਈਕਲ ਹੀ ਮੇਰਾ ਇੱਥੋਂ ਗਾਇਬ ਹੋ ਗਿਆ। ਇੱਧਰੋਂ ਸ਼ਾਟ ਮਾਰਤਾ ਮੋਬਾਈਲ ਤੇ ਵਿਖਾਣਾ ਜੀ, ਮੋਬਾਈਲ ਤੇ ਇਹਦੇ ਮੋਬਾਈਲ ਤੇ ਵੀਡੀਓ। ਉਹਦਾ ਨੇੜੇ ਕਰਾਂਗੇ ਥੋੜੇ ਕੀ ਨਾਂ ਤੁਹਾਡਾ ਤੇ ਮੋਟਰਸਾਈਕਲ ਕਿੱਥਾਂ ਗਾਇਬ ਹੋਇਆ, ਕਿਵੇਂ ਹੋਇਆ? ਮੇਰਾ ਨਾਮ ਸੁਖਦੇਵ ਹੈਗਾ ਜੀ। ਹਾਂਜੀ, ਤੇ ਮੈਂ ਗੁਰੂਸਰ ਜਾਣਾ ਸੀ 10 ਵਜੇ ਟ੍ਰੇਨ 'ਤੇ। ਕਦੋਂ ਦੀ ਗੱਲ? 7 ਤਰੀਕ ਦੀ ਗੱਲ ਹੈ। ਤੇ ਮੋਟਰਸਾਈਕਲ ਕਿਸ ਤਰ੍ਹਾਂ ਖਿਲਾ ਰਿਹਾ, ਕਿੱਥੇ ਖਿਲਾ ਰਿਹਾ ਤੇ ਕਿਵੇਂ ਗਾਇਬ? ਦਵਾਈਆਂ ਦੀ ਦੁਕਾਨ ਹੈਗੀ ਨਿਊ ਸਿਲੇਵਾ ਦਾ ਬੋਸ, ਇਹਦੇ ਨਾਲ ਦੁਕਾਨ ਦੇ ਨਾਲ ਹੀ ਖੜਾ ਕੀਤਾ ਹੈਗਾ ਸੀ। ਤੇ ਟ੍ਰੇਨ 'ਤੇ ਜਾਣਾ ਹੈਗਾ ਸੀ ਗੁਰੂਸਰ। ਜਦੋਂ ਮੈਂ ਵਾਪਸ ਆਇਆ ਹੈਗਾ 4 ਵਜੇ ਇੱਥੇ ਪਹੁੰਚਿਆ ਹੈਗਾ ਅਤੇ ਮੋਟਰਸਾਈਕਲ ਹੀ ਮੇਰਾ ਇੱਥੋਂ ਗਾਇਬ ਹੋ ਗਿਆ। ਚੋਰੀ ਪੁਲਿਸ ਨੇ ਸ਼ਿਕਾਇਤ ਦਿੱਤੀ? ਹਾਂ, ਪੁਲਿਸ ਨੇ ਸ਼ਿਕਾਇਤ ਦੇ ਦਿੱਤੀ ਹੈਗੀ ਸੀ ਜਾ ਕੇ। ਉਹਦੀ ਕੋਈ ਫੁਟੇਜ ਵੀ ਹੈਗੀ ਤੁਹਾਡੇ ਕੋਲ? CCTV ਫੁਟੇਜ? ਹਾਂ, CCTV ਦੀ ਫੁਟੇਜ ਹੈਗੀ ਹੈ ਜੀ। ਅੱਛਾ, ਹੁਣ ਤੁਸੀਂ ਕੀ ਮੰਗ ਕਰਦੇ ਹੋ? ਜਿਹੜੀ ਚੋਰੀ ਦੀਆਂ ਵਾਰਦਾਤਾਂ ਲਗਾਤਾਰ ਵੱਧਦੀਆਂ ਜਾ ਰਹੀਆਂ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ? ਦੇਖੋ ਜੀ, ਵਾਰਦਾਤਾਂ ਚਲੋ ਵੱਧ ਰਹੀਆਂ ਹੈਗੀਆਂ ਨੇ, ਹੁਣ ਇਹ ਤਾਂ ਕੁਛ ਦੇਖਣਾ ਚਾਹੀਦਾ ਹੈਗਾ ਪ੍ਰਸ਼ਾਸਨ ਨੂੰ ਕਿ ਰੋਕ ਲੱਗੇ। ਮਿਹਨਤ ਮਜ਼ਦੂਰੀ ਵਾਲੇ ਬੰਦੇ ਹੈਗੇ ਆ ਜੀ, ਠੀਕ ਹੈ। ਕਿਸ਼ਤਾਂ ਦੇ ਮੋਟਰਸਾਈਕਲ ਲਿਆ ਸੀਗਾ, ਪਹਿਲਾਂ ਕਿਸ਼ਤਾਂ ਲਾਈਆਂ ਨੇ, ਚਲੋ ਆਪਦਾ ਹੋ ਗਿਆ ਜੀ। ਕਿਸ਼ਤਾਂ ਲਾਉਣ ਤੋਂ ਬਾਅਦ ਹੁਣ ਉਹ ਚੋਰੀ ਹੋ ਗਿਆ ਇੱਕੋ ਮੋਟਰਸਾਈਕਲ 'ਤੇ ਆਪਣਾ। ਇੱਥੇ ਪੁਲਿਸ ਚੌਕੀ ਕਿੰਨੀ ਕੁ ਦੂਰ ਹੈ ਬਿਲਕੁਲ ਜਿਹੜੀ? ਹਾਂਜੀ, ਪੁਲਿਸ ਚੌਕੀ ਕਿੰਨੀ ਕੁ ਦੂਰ ਹੈ? ਪੁਲਿਸ ਚੌਕੀ ਦੇ ਨੇੜੇ ਹੀ ਜਿਹੜਾ ਮੋਟਰਸਾਈਕਲ ਤੁਹਾਡਾ ਜਿਹੜਾ ਪੁਲਿਸ ਗਾਇਬ? ਚੌਂਕੀ ਨਾਲ ਥੋੜੀ ਦੂਰੀ ਹੈਗੀ, ਉੱਥੇ ਸਟੇਸ਼ਨ ਦੇ ਨਾਲ ਇੱਕ ਚੌਂਕੀ ਹੈਗੀ। ਇਹ ਤਾਂ ਮਤਲਬ ਪੁਲਿਸ ਦਾ ਬੇਖੌਫ ਡਰ ਹੈ, ਕੋਈ ਡਰ ਨਹੀਂ ਕਿਸੇ ਦਾ? 100 ਮੀਟਰ ਹੋ ਸਕਦਾ ਜੀ, ਬੇਖੌਫ ਡਰ ਹੋਵੇ ਬੰਦਿਆਂ ਨੂੰ ਵੀ ਚਲੋ ਪਤਾ ਨਹੀਂ ਹੁਣ ਕੀ ਕਹਿ ਸਕਦੇ ਹੈਗੇ ਆ। ਲਗਾਤਾਰ ਚੋਰੀਆਂ ਦੇ ਵਾਰਦਾਤਾਂ, ਕਿਤੋਂ ਮੋਟਰਸਾਈਕਲ ਚੋਰੀ ਹੋ ਗਿਆ, ਕਿਤੋਂ ਜਿਹੜਾ ਉਹਦੇ ਲਈ ਕੀ ਪੁਖਤਾ ਪ੍ਰਬੰਧ ਨੇ? ਦੇਖੋ ਜੀ, ਵਾਰਦਾਤਾਂ ਹੁੰਦੀਆਂ ਨੇ, ਪੁਲਿਸ ਦਾ ਕੰਮ ਉਹਨੂੰ ਟਰੇਸ ਕਰਨਾ। ਹੁਣ ਤੱਕ ਅਸੀਂ ਕਾਫੀ ਹੱਦ ਤੱਕ ਚੋਰੀਆਂ ਟਰੇਸ ਵੀ ਕੀਤੀਆਂ,
ਜਿਹਦੇ ਤਹਿਤ ਕਰੀਬ 80 ਤੋਲੇ ਸੋਨਾ ਔਰ ਕਰੀਬ 50-60 ਦੇ ਕਰੀਬ ਮੋਟਰਸਾਈਕਲ ਜਿਹੜੇ ਹੁਣ ਤੱਕ ਅਸੀਂ ਬਰਾਮਦ ਕਰ ਚੁੱਕੇ ਹਾਂ। ਫਿਰ ਵੀ ਫਰਦਰ ਸਾਡੀ ਜਿਹੜੀ ਆ ਜਾਰੀ ਆ। ਚੋਰੀਆਂ ਤਾਂ ਦੇਖੋ ਪਹਿਲਾਂ ਤੋਂ ਹੀ ਹੁੰਦੀਆਂ ਆਈਆਂ, ਜੋ ਵੀ ਸਾਡੇ ਵੱਲੋਂ ਹੋ ਸਕਦਾ ਪ੍ਰੋਟੈਕਸ਼ਨ ਅਸੀਂ ਕਰ ਰਹੇ ਹਾਂ। ਠੀਕ ਹੈ, ਪੀਸੀਆਰ ਵੱਲੋਂ ਤੁਹਾਡੀ ਜਿਹੜੀ ਉਹਦੇ ਵੱਲੋਂ ਵੀ ਪੀਸੀਆਰ ਲਗਾਤਾਰ ਜਾਰੀ ਹੈ, 24 ਘੰਟੇ ਚੱਲਦੀ ਹੈ। ਤੇ ਫਿਰ ਵੀ ਪਹਿਲਾਂ ਹੁਣ ਤੁਸੀਂ ਦੇਖਿਆ ਹੋਊਗਾ ਵੀ ਜਿਹੜਾ ਘਟੀਆਂ ਚੋਰੀਆਂ ਘਰਾਂ ਦੇ ਵਿੱਚ ਜਾਂ ਚੋਰੀਆਂ ਪਹਿਲਾਂ ਬਹੁਤ ਸੀਗੀਆਂ, ਉਹ ਬਹੁਤ ਘੱਟ ਹੋ ਗਈਆਂ ਨੇ। ਹੁਣ ਮੋਟਰਸਾਈਕਲ ਚੋਰ ਜਿਹੜੇ ਜ਼ਿਆਦਾ ਹੋ ਗਏ ਕੁਛ? ਨਹੀਂ, ਮੋਟਰਸਾਈਕਲ ਚੋਰ ਵੀ ਅਸੀਂ ਕਾਫੀ ਹੱਦ ਤੱਕ ਜਿਹੜਾ ਘਟਾਈ ਆ ਮੋਟਰਸਾਈਕਲ ਚੋਰ। ਪਹਿਲਾਂ ਮੇਰੇ ਹਿਸਾਬ ਨਾਲ ਤਾਂ ਡੇਲੀ ਵਾਂਗੂ ਸੀਗਾ, ਪਰ ਹੁਣ ਬਹੁਤ ਘੱਟ ਕੰਪਲੇਂਟ ਆਉਂਦੀ ਆ ਮੋਟਰਸਾਈਕਲ ਚੋਰੀ ਦੀ। ਅਸੀਂ ਕਰੀਬ 60-70 ਦੇ ਕਰੀਬ ਮੋਟਰਸਾਈਕਲ ਜਿਹੜੇ ਹੁਣ ਤੱਕ ਬਰਾਮਦ ਕੀਤੇ ਆ ਔਰ ਚੋਰਾਂ ਨੂੰ ਉਹਨਾਂ ਦੇ ਖਿਲਾਫ ਕਾਰਵਾਈ ਕਰਕੇ ਤੇ ਜੇਲ੍ਹ ਭੇਜਿਆ ਸੀ। ਤੁਸੀਂ ਵੇਖ ਰਹੇ ਹੋ ਪੰਜਾਬ ਟੂਡੇ ਨਿਊਜ਼। ਰੂਹਾਨੀ ਤੇ ਕਾਲੇ ਇਲਮ ਦੇ ਮਾਹਿਰ ਬੀਬੀ ਰਾਜਵਿੰਦਰ ਜੀ ਸਾਰੀਆਂ ਸਮੱਸਿਆਵਾਂ ਦਾ ਹੱਲ 2 ਘੰਟੇ ਵਿੱਚ ਘਰ ਬੈਠੇ। ਵਸ਼ੀਕਰਨ ਕਰਨਾ, ਮੁੱਠੀਕਰਨ ਕਰਨਾ ਜਾਂ ਤੜਵਾਉਣਾ, ਵਿਦੇਸ਼ ਯਾਤਰਾ ਵਿੱਚ ਰੁਕਾਵਟ, ਪੀਆਰ ਵਿੱਚ ਰੁਕਾਵਟ, ਲਵ ਮੈਰਿਜ, ਪਿਆਰ 'ਚ ਰੁਕਾਵਟ। ਜੇਕਰ ਤੁਹਾਡਾ ਪਤੀ ਪਤਨੀ, ਧੀ ਭੈਣ ਭਰਾ ਕਿਸੇ ਦੇ ਵਸ਼ 'ਚ ਹਨ, ਉਸ ਤੋਂ ਛੁਟਕਾਰਾ ਮੈਂ ਦਿਲਾਵਾਂਗੀ। ਲਾਟਰੀ ਚਾਹੇ ਕੋਈ ਵੀ ਹੋਵੇ, 649 ਲੋਟੋ ਮੈਕਸ ਜਾਂ ਮੈਗਾ ਮਿਲੀਅਨ, ਗਰੰਟਿਡ ਨਿਕਲੇਗੀ। ਫੋਨ ਮਿਲਾਉਂਦੇ ਹੀ ਤੁਹਾਡੀ ਜ਼ਿੰਦਗੀ ਸਵਰ ਜਾਵੇਗੀ। ਸਾਰੀਆਂ ਸਮੱਸਿਆਵਾਂ ਦਾ ਹੱਲ 1125 ਰੁਪਏ 'ਚ ਗਰੰਟੀ ਨਾਲ ਕਰਾਓ। ਕਰੋ ਸੰਪਰਕ ਬੀਬੀ ਰਾਜਵਿੰਦਰ 81466 77009।